ਜੈਫਰੀ ਨੂੰ ਮਾਰਨ ਤੋਂ ਬਾਅਦ ਇਹਦੀ ਗਰਲਫ੍ਰੈਂਡ ਸ਼ਾਰਲਿਨ ਦਾ ਗੈਰੀ ਬੁਰੀ ਤਰ੍ਹਾਂ ਰੇਪ ਕਰਦਾ ਤੇ ਇਹਨੂੰ ਇੱਕ ਲੋਹੇ ਦੇ ਬਾਕਸੀਏ ਦੇ ਵਿੱਚ ਬੰਦ ਕਰ ਦਿੰਦਾ। ਕਹਿੰਦੇ ਆ ਇਹਨਾਂ ਦੇ ਘਰ ਦੇ ਨੇੜੇ ਹੀ ਇੱਕ ਜਿਹੜੀ ਨਦੀ ਲੰਘਦੀ ਸੀ, ਉਹਦੇ ਕਿਨਾਰੇ ਤੇ ਇੱਕ ਬੋਟ ਖੜੀ ਸੀ ਜਿਹਦੇ ਵਿੱਚ ਖੂਨ ਲੱਗਿਆ ਵਾ ਸੀ। ਇੱਕ ਉੱਥੇ ਕੁਹਾੜੀ ਪਈ ਸੀ ਲਿਬੜੀ ਖੂਨ ਨਾਲ, ਤੇ ਇੱਕ ਵੱਡਾ ਚਾਕੂ ਸੀ ਜਿਹਦੇ ਨਾਲ ਮੀਟ ਮੂਟ ਵੱਢਦੇ ਹੁੰਦੇ ਆ। ਜਦੋਂ ਪੁਲਿਸ ਦੀ ਨਿਗਾਹ ਨਦੀ ਦੇ ਵਿੱਚ ਜਾਂਦੀ ਆ ਤੇ ਉੱਥੇ ਮਾਂਸ ਦੇ ਟੁਕੜੇ ਤੈਰਦੇ ਫਿਰਦੇ ਹੁੰਦੇ। ਪੁਲਿਸ ਨੂੰ ਪਤਾ ਲੱਗ ਜਾਂਦਾ ਵੀ ਇਹ ਵੱਢ ਕੇ ਸਿੱਟਿਆ ਵਾ ਤੇ ਟੁਕੜੇ ਇਕੱਠੇ ਕਰਨ ਲੱਗ ਜਾਂਦੇ, ਤੇ ਥੋੜੀ ਦੇਰ ਬਾਅਦ ਹੀ ਇਹਨਾਂ ਨੂੰ ਜੈਫਰੀ ਦਾ ਵੱਢਿਆ ਵਾ ਸਿਰ ਤੈਰਦਾ ਨਜ਼ਰ ਆਉਂਦਾ ਉੱਥੇ। ਹੁਣ ਸੋਚ ਕੇ ਦੇਖੋ, ਇੱਕ ਤਾਂ ਜੈਫਰੀ ਦੇ ਏਡੇ ਲੰਮੇ ਲੰਮੇ ਵਾਲ ਤੇ ਇੱਕ ਉਹਦਾ ਉੱਤੋਂ ਕੱਲਾ ਸਿਰ ਤੈਰਦਾ ਫਿਰਦਾ, ਤੇ ਧੰਨ ਜਿਗਰਾ ਹੋਣਾ ਉਸ ਪੁਲਿਸ ਵਾਲੇ ਦਾ ਜਿਹਨੇ ਵਿਚਾਰੇ ਨੇ ਉਹ ਸਿਰ ਫੜ ਕੇ ਕੱਢਿਆ ਹੋਣਾ। ਪੁਲਿਸ ਨੂੰ ਉੱਥੇ ਇਹਦੇ ਆਈ ਤੈਰਦੇ ਤੈਰਦੇ ਟੁਕੜੇ ਲੱਭਦੇ ਆ। ਤਕਰੀਬਨ ਇਹ 80% ਇਹਨਾਂ ਨੂੰ ਇਹਦੇ ਟੁਕੜੇ ਲੱਭਦੇ ਆ, ਤੇ 20% ਤਾਂ ਉੱਥੇ ਜਿਹੜੇ ਪਾਣੀ ਦੇ ਵਿੱਚ ਐਲੀਗੇਟਰ ਵਗੈਰਾ ਹੁੰਦੇ ਆ ਜਾਂ ਕੁਝ ਹੋਰ ਮੱਛੀਆਂ ਉਹਨਾਂ ਨੇ ਖਾ ਲਈ ਸੀ ਧਾੜੇ ਦੀ ਸਾਰੀ। ਇਹਦੀ ਬੋਡੀ ਦੇ ਇੰਨੇ ਜ਼ਿਆਦਾ ਛੋਟੇ ਟੁਕੜੇ ਕੀਤੇ ਹੋਏ ਸੀ ਵੀ ਤੁਸੀਂ ਹਿਸਾਬ ਲਾ ਲਓ, ਜਿਹੜਾ ਸਭ ਤੋਂ ਵੱਡਾ ਟੁਕੜਾ ਸੀ ਉਹ 3x5 ਇੰਚ ਦਾ ਸੀ ਸਿਰਫ। ਹਾਂਜੀ ਮਿੱਤਰੋ, ਅੱਜ ਦੀ ਕਹਾਣੀ ਬਹੁਤ ਖਤਰਨਾਕ ਆ, ਕਮਜ਼ੋਰ ਦਿਲ ਵਾਲਿਆਂ ਲਈ ਤਾਂ ਬਿਲਕੁਲ ਵੀ ਹੈ ਨਹੀਂ। ਇਹ ਕਹਾਣੀ ਇੰਟਰਨੈਟ ਦੇ ਉੱਤੇ ਦੀ ਬੁਚਰ ਐਂਡ ਬਾਕਸ ਨਾਂ ਤੋਂ ਵੀ ਬਹੁਤ ਮਸ਼ਹੂਰ ਆ। ਤੁਸੀਂ ਆਪ ਵੀ ਜਾ ਕੇ ਉੱਥੇ ਅੰਗਰੇਜ਼ੀ ਦੇ ਵਿੱਚ ਪੜ੍ਹ ਸਕਦੇ ਹੋ। ਇਹਦੇ ਉੱਤੇ ਪੋਡਕਾਸਟ ਵੀ ਬਣੇ ਹੋਏ ਆਡੀਓ ਦੇ ਵਿੱਚ, ਤੁਸੀਂ ਉਹ ਵੀ ਜਾ ਕੇ ਸੁਣ ਸਕਦੇ ਹੋ। ਕਹਾਣੀ ਇੱਦਾਂ ਕਿ ਅਮਰੀਕਾ ਦੇ ਮਿਸੀਸਿਪੀ ਵਿੱਚ ਇੱਕ ਜੈਫਰੀ ਵੋਲਫ ਨਾਂ ਦਾ ਮੁੰਡਾ ਸੀ। ਇੱਕ ਇਹਦਾ ਦੋਸਤ ਸੀ ਟਿਮੋਥੀ ਮਿਲਾਨੋ। ਇਹ ਟਿਮੋਥੀ ਮਿਲਾਨੋ ਤੇ ਜੈਫਰੀ ਦੀ ਚੰਗੀ ਦੋਸਤੀ ਸੀ। ਟਿਮੋਥੀ ਦਾ ਇੱਕ ਜੀਜਾ ਸੀ ਤੇ ਹੌਲੀ ਹੌਲੀ ਆਪਦੇ ਜੀਜੇ ਨਾਲ ਵੀ ਇਹਦੀ ਯਾਰੀ ਪਵਾ ਦਿੰਦਾ। ਟਿਮੋਥੀ ਦਾ ਜਿਹੜਾ ਜੀਜਾ ਸੀ ਗੈਰੀ ਸਿੰਪਸਨ, ਇਹ ਇੱਕ ਲੋਕਲ ਮਾਲ ਦੇ ਵਿੱਚ ਬੁੱਚੜ ਦਾ ਕੰਮ ਕਰਦਾ ਸੀ, ਜਿਹੜਾ ਮੀਟ ਮੂਟ ਜੇ ਵੱਢਦੇ ਹੁੰਦੇ ਆ। ਇਹਨੂੰ ਪੈਸਿਆਂ ਦੀ ਲੋੜ ਸੀ, ਇਹਨੇ ਕੰਮ ਚਲਾਉਣਾ ਸੀ, ਨਸ਼ੇ ਪੱਤੇ ਦਾ ਕਾਰੋਬਾਰ ਚਲਾਉਣਾ ਸੀ ਇਹਨੇ, ਆਹੀ ਜਿਵੇਂ ਡਰੱਗਸ ਵਗੈਰਾ ਦਾ। ਜੈਫਰੀ ਚੰਗੇ ਘਰੋਂ ਸੀ ਤੇ ਟਿਮੋਥੀ ਇਹ ਤੋਂ ਗੈਰੀ ਨੂੰ ਉਧਾਰੇ ਪੈਸੇ ਦਵਾ ਦਿੰਦਾ ਕਾਫੀ ਜ਼ਿਆਦਾ। ਇੱਦਾਂ ਹੀ ਟਾਈਮ ਲੰਘਦਾ ਜਾਂਦਾ ਤੇ ਜਿਹੜੇ ਕਰਾਰ ਤੇ ਇਹਨੇ ਪੈਸੇ ਲੈ ਆਉਂਦੇ ਆ, ਤੇ 13 ਅਗਸਤ 1996 ਨੂੰ ਜੈਫਰੀ ਵੋਲਫ ਤੇ ਇਹਦੀ ਗਰਲਫ੍ਰੈਂਡ ਸ਼ਾਰਲਿਨ ਲੇਜ਼ਰ ਜਾਂਦੇ ਆ ਉਹਦੇ ਕੋਲ ਪੈਸੇ ਲੈਣ ਉਧਾਰੇ ਜਿਹੜੇ ਦਿੱਤੇ ਸੀ। ਉੱਥੇ ਜਾਂਦੇ ਆ ਤੇ ਸ਼ਾਮ ਨੂੰ ਇਹਨਾਂ ਦੇ ਵਿੱਚ ਗੱਲਬਾਤ ਹੁੰਦੀ ਆ, ਤੇ ਜਦੋਂ ਇੱਕਦਮ ਉੱਥੇ ਗੋਲੀ ਚੱਲ ਪੈਂਦੀ ਆ। ਜਦੋਂ ਇਹਦੀ ਗਰਲਫ੍ਰੈਂਡ ਸਾਹਮਣੇ ਖੜੀ ਦਿੰਦੀ ਆ ਤੇ ਜੈਫਰੀ ਇਹਦਾ ਬॉयਫ੍ਰੈਂਡ ਥੱਲੇ ਡਿੱਗਿਆ ਪਿਆ ਹੁੰਦਾ, ਤੇ ਪਿੱਛੇ ਗਨ ਲਈ ਖੜਾ ਹੁੰਦਾ ਟਿਮੋਥੀ ਮਿਲਾਨੋ, ਜਿਹੜਾ ਇਹਦਾ ਪੱਕਾ ਆੜੀ ਸੀ। ਜੈਫਰੀ ਨੂੰ ਮਾਰਨ ਤੋਂ ਬਾਅਦ ਇਹਦੀ ਗਰਲਫ੍ਰੈਂਡ ਸ਼ਾਰਲਿਨ ਦਾ ਗੈਰੀ ਬੁਰੀ ਤਰ੍ਹਾਂ ਰੇਪ ਕਰਦਾ ਤੇ ਇਹਨੂੰ ਇੱਕ ਲੋਹੇ ਦੇ ਬਾਕਸੀਏ ਦੇ ਵਿੱਚ ਬੰਦ ਕਰ ਦਿੰਦਾ। ਸ਼ਾਰਲਿਨ ਵਿਚਾਰੀ ਬਾਕਸ ਦੇ ਵਿੱਚ ਕਈ ਘੰਟੇ ਬੰਦ ਰਹਿੰਦੀ ਆ ਤੇ ਬੇਹੋਸ਼ ਹੋ ਜਾਂਦੀ ਆ। ਤੇ ਕਈ ਘੰਟਿਆਂ ਬਾਅਦ ਇੱਕ ਫੋਨ ਵੱਜਦਾ ਉੱਥੇ ਘਰ ਦੇ ਵਿੱਚ। ਜਦੋਂ ਕੋਈ ਚੱਕਦਾ ਨਹੀਂ ਤੇ ਉਹਦੀ ਘੰਟੀ ਸੁਣ ਕੇ ਇਹਨੂੰ ਹੋਸ਼ ਆ ਜਾਂਦਾ। ਫਿਰ ਇਹ ਸੋਚਦੀ ਆ ਵੀ ਫੋਨ ਕੋਈ ਚੱਕਦਾ ਨਹੀਂ ਤੇ ਇਹਦਾ ਮਤਲਬ ਘਰ ਦੇ ਵਿੱਚ ਕੋਈ ਹੈ ਨਹੀਂ। ਤੇ ਇਹ ਵਿਚਾਰੀ ਵਿੱਚੋਂ ਔਖੀ ਸੌਖੀ ਹੋ ਕੇ ਹੱਥ ਪੈਰ ਮਾਰ ਕੇ ਤੇ ਕਿਵੇਂ ਨਾ ਕਿਵੇਂ ਢੱਕਣ ਖੋਲ੍ਹ ਲੈਂਦੀ ਆ, ਤੇ ਉੱਥੋਂ ਨਿਕਲ ਕੇ ਘਰੋਂ ਭੱਜ ਜਾਂਦੀ ਆ। ਕਹਿੰਦੀ ਆ ਘਰੇ ਕੋਈ ਨਹੀਂ, ਤੇ ਇਹ ਵਿਚਾਰੀ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ। ਸ਼ਾਰਲਿਨ ਭੱਜ ਕੇ ਉੱਥੋਂ ਗੁਆਂਢੀਆਂ ਦੇ ਘਰੇ ਚਲੀ ਜਾਂਦੀ ਆ, ਜਿਹੜਾ ਕਿ ਥੋੜ੍ਹੀ ਦੂਰ 'ਤੇ ਸੀ। ਉੱਥੋਂ ਪੁਲਿਸ ਨੂੰ ਫੋਨ ਲਾਇਆ ਜਾਂਦਾ ਤੇ ਥੋੜ੍ਹੀ ਦੇਰ 'ਚ ਹੀ ਪੁਲਿਸ ਮੌਕੇ 'ਤੇ ਪਹੁੰਚ ਜਾਂਦੀ ਹੈ। ਸ਼ਾਰਲਿਨ ਨੂੰ ਪੁਲਿਸ ਉੱਥੋਂ ਥਾਣੇ ਲੈ ਜਾਂਦੀ ਆ। ਇਹ ਵਿਚਾਰੀ ਇੱਕ ਤਾਂ ਡਰੀ ਵੀ ਸੀ, ਇੱਕ ਇਹਦੇ ਨਾਲ ਬੜਾ ਕੁਝ ਹੋਇਆ ਸੀ ਤੇ ਇਹਨੂੰ ਚੱਜ ਨਾਲ ਹੋਸ਼ ਨਹੀਂ ਹੁੰਦੀ। ਪੁਲਿਸ ਪਹਿਲਾਂ ਤਾਂ ਸਮਝਦੀ ਆ ਵੀ ਇਹਦਾ ਕੋਈ ਨਸ਼ਾ ਪਤਾ ਕੀਤਾ ਵਾ। ਕਈ ਘੰਟਿਆਂ ਬਾਅਦ ਜਦੋਂ ਇਹਨੂੰ ਹੋਸ਼ ਆਉਂਦੀ ਆ ਤੇ ਫਿਰ ਇਹ ਦੱਸਦੀ ਆ ਪੁਲਿਸ ਨੂੰ ਵੀ ਉੱਥੇ ਕੀ ਕੁਛ ਹੋਇਆ। ਸ਼ਾਰਲਿਨ ਦੇ ਦੱਸਣ ਅਨੁਸਾਰ ਪੁਲਿਸ ਉਸੇ 14 ਤਰੀਕ ਨੂੰ ਉਸੇ ਘਰੇ ਜਾਂਦੀ ਆ। ਘਰ ਜਮਾਂ ਖਾਲੀ ਪਿਆ ਸੀ, ਜਮਾਂ ਸਾਫ ਸੁਥਰਾ ਸੀ, ਤੇ ਨਾ ਕੋਈ ਉੱਥੇ ਖੂਨ ਦਾ ਛਿੱਟਾ ਸੀ, ਤੇ ਇਹਨਾਂ ਨੂੰ ਕੋਈ ਸਬੂਤ ਨਹੀਂ ਲੱਭਦਾ। ਫਿਰ ਪੁਲਿਸ ਜਾਂਦੀ ਆ 15 ਤਰੀਕ ਦੀ ਸੁਬਾਹ ਨੂੰ। ਉਦੋਂ ਉੱਥੇ ਜਾ ਕੇ ਕਹਿੰਦੇ ਆ ਇਹਨਾਂ ਦੇ ਘਰ ਦੇ ਨੇੜੇ ਇੱਕ ਜਿਹੜੀ ਨਦੀ ਲੰਘਦੀ ਸੀ, ਉਹਦੇ ਕਿਨਾਰੇ ਤੇ ਇੱਕ ਬੋਟ ਖੜੀ ਸੀ ਜਿਹਦੇ ਵਿੱਚ ਖੂਨ ਲੱਗਿਆ ਵਾ ਸੀ। ਇੱਕ ਉੱਥੇ ਕੁਹਾੜੀ ਪਈ ਸੀ ਲਿਬੜੀ ਖੂਨ ਨਾਲ, ਤੇ ਇੱਕ ਵੱਡਾ ਚਾਕੂ ਸੀ ਜਿਹਦੇ ਨਾਲ ਮੀਟ ਮੂਟ ਵੱਢਦੇ ਹੁੰਦੇ ਆ।
ਜਦੋਂ ਪੁਲਿਸ ਦੀ ਨਿਗਾਹ ਇਹ ਨਦੀ ਦੇ ਵਿੱਚ ਜਾਂਦੀ ਆ ਤੇ ਉੱਥੇ ਮਾਸ ਦੇ ਟੁਕੜੇ ਤੈਰਦੇ ਫਿਰਦੇ ਹੁੰਦੇ। ਪੁਲਿਸ ਨੂੰ ਪਤਾ ਲੱਗ ਜਾਂਦਾ ਵੀ ਇਹ ਵੱਢ ਕੇ ਸਿੱਟਿਆ ਵਾ ਤੇ ਟੁਕੜੇ ਇਕੱਠੇ ਕਰਨ ਲੱਗ ਜਾਂਦੇ ਤੇ ਥੋੜੀ ਦੇਰ ਬਾਅਦ ਹੀ ਇਹਨਾਂ ਨੂੰ ਜੈਫਰੀ ਦਾ ਵੱਢਿਆ ਵਾ ਸਿਰ ਤੈਰਦਾ ਨਜ਼ਰ ਆਉਂਦਾ ਉੱਥੇ। ਹੁਣ ਸੋਚ ਕੇ ਦੇਖੋ, ਇੱਕ ਤਾਂ ਜੈਫਰੀ ਦੇ ਏਡੇ ਲੰਮੇ ਲੰਮੇ ਵਾਲ ਤੇ ਇੱਕ ਉਹਦਾ ਉੱਤੋਂ ਕੱਲਾ ਸਿਰ ਤੈਰਦਾ ਫਿਰਦਾ, ਤੇ ਧੰਨ ਜਿਗਰਾ ਹੋਣਾ ਉਸ ਪੁਲਿਸ ਵਾਲੇ ਦਾ ਜਿਹਨੇ ਵਿਚਾਰੇ ਨੇ ਉਹ ਸਿਰ ਫੜ ਕੇ ਕੱਢਿਆ ਹੋਣਾ। ਪੁਲਿਸ ਨੂੰ ਉੱਥੇ ਇਹਦੇ ਆਈ ਤੈਰਦੇ ਤੈਰਦੇ ਟੁਕੜੇ ਲੱਭਦੇ ਆ। ਤਕਰੀਬਨ ਇਹ 80% ਇਹਨਾਂ ਨੂੰ ਇਹਦੇ ਟੁਕੜੇ ਲੱਭਦੇ ਆ ਤੇ 20% ਤਾਂ ਉੱਥੇ ਜਿਹੜੇ ਪਾਣੀ ਦੇ ਵਿੱਚ ਐਲੀਗੇਟਰ ਵਗੈਰਾ ਹੁੰਦੇ ਆ ਜਾਂ ਕੁਝ ਹੋਰ ਮੱਛੀਆਂ ਉਹਨਾਂ ਨੇ ਖਾ ਲਈ ਸੀ ਧਾੜੇ ਦੀ ਸਾਰੀ। ਇਹਦੀ ਬੋਡੀ ਦੇ ਇੰਨੇ ਜ਼ਿਆਦਾ ਛੋਟੇ ਟੁਕੜੇ ਕੀਤੇ ਹੋਏ ਸੀ ਵੀ ਤੁਸੀਂ ਹਿਸਾਬ ਲਾ ਲਓ, ਜਿਹੜਾ ਸਭ ਤੋਂ ਵੱਡਾ ਟੁਕੜਾ ਸੀ ਉਹ 3x5 ਇੰਚ ਦਾ ਸੀ ਸਿਰਫ। ਪੁਲਿਸ ਨੂੰ ਪਤਾ ਲੱਗ ਜਾਂਦਾ ਵੀ ਜੈਫਰੀ ਨੂੰ ਗੈਰੀ ਸਿੰਪਸਨ ਨੇ ਵੱਢਿਆ ਹੈ, ਕਿਉਂਕਿ ਇਹ ਇੱਕ ਲੋਕਲ ਮਾਲ ਦੇ ਵਿੱਚ ਬੁੱਚੜ ਦਾ ਕੰਮ ਕਰਦਾ, ਮੀਟ ਮੂਟ ਵੜਦਾ, ਤੇ ਪੁਲਿਸ ਇਹਨੂੰ ਲੱਭਣ ਦੇ ਵਿੱਚ ਲੱਗ ਜਾਂਦੀ ਆ। ਤੇ 24 ਘੰਟਿਆਂ ਦੇ ਅੰਦਰ ਅੰਦਰ ਇਹ ਆਪੇ ਹੀ ਪੁਲਿਸ ਨੂੰ ਫੋਨ ਲਾ ਲੈਂਦਾ ਤੇ ਆਪਦਾ ਗੁਨਾਹ ਇਹ ਕਬੂਲ ਕਰ ਲੈਂਦਾ। ਗੈਰੀ ਨੂੰ ਅਰੈਸਟ ਕਰ ਲਿਆ ਜਾਂਦਾ ਤੇ ਪੁਲਿਸ ਨੂੰ ਇਹ ਇੱਕ ਵੀਡੀਓ ਰਿਕਾਰਡਿੰਗ ਦਿੰਦਾ ਆਪਦੀ, ਇਹਨੇ ਬਣਾਈ ਸੀ ਆਪਦੇ ਘਰਦਿਆਂ ਨੂੰ ਦੇਣ ਵਾਸਤੇ, ਜਿਹਦੇ ਵਿੱਚ ਇਹ ਦੱਸਦਾ ਵੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਜੈਫਰੀ ਤੋਂ ਬਹੁਤ ਜ਼ਿਆਦਾ ਪੈਸੇ ਲੈ ਲਏ ਸੀ ਉਧਾਰੇ ਤੇ ਜਿਹੜੇ ਮੈਂ ਮੋੜ ਨਹੀਂ ਸਕਦਾ ਸੀ, ਤਾਂ ਕਰਕੇ ਮੈਂ ਉਹਨੂੰ ਮਾਰਤਾ। ਥੋੜੇ ਦਿਨਾਂ ਬਾਅਦ ਪੁਲਿਸ ਨੂੰ ਟਿਮਥੀ ਮਿਲਾਨੋ ਵੀ ਲੱਭ ਜਾਂਦਾ, ਇਹਨੂੰ ਵੀ ਇਹਦੇ ਘਰੋਂ ਹੀ ਅਰੈਸਟ ਕਰ ਲੈਂਦੇ ਆ। ਫਿਰ ਇਹਨਾਂ ਦੇ ਉੱਤੇ ਕੇਸ ਪਾਇਆ ਜਾਂਦਾ ਤੇ ਇੱਥੇ ਗਵਾਹੀ ਦੀ ਲੋੜ ਪੈਂਦੀ ਆ। ਇਹ ਜਿਹੜੀ ਜੈਫਰੀ ਦੀ ਗਰਲਫ੍ਰੈਂਡ ਸੀ ਸ਼ਾਰਲਿਨ ਲੇਜ਼ਰ, ਇਹ ਆ ਕੇ ਡਰੀ ਡਰੀ ਗਵਾਹੀ ਦਿੰਦੀ ਆ। ਇਹਨੂੰ ਗੈਰੀ ਨੇ ਜੇਲ੍ਹ ਦੇ ਵਿੱਚ ਹੁੰਦੇ ਹੋਏ ਵੀ ਧਮਕੀ ਦਵਾਈ ਸੀ ਵੀ ਜੇ ਤੂੰ ਮੇਰੀ ਗਵਾਹੀ ਦਿੱਤੀ ਸਾਡੇ ਖਿਲਾਫ ਤਾਂ ਤੈਨੂੰ ਮਰਵਾ ਦਿਆਂਗੇ, ਪਰ ਇਹ ਵਿਚਾਰੀ ਆਉਂਦੀ ਆ ਡਰੀ ਡਰੀ ਆ ਕੇ ਇਹਨਾਂ ਦੇ ਖਿਲਾਫ ਗਵਾਹੀ ਦਿੰਦੀ ਆ। ਕੋਰਟ ਦਾ ਫੈਸਲਾ ਆਉਂਦਾ ਤੇ ਟਿਮੋਥੀ ਮਿਲਾਨੋ ਨੂੰ ਉਮਰ ਭਰ ਕੈਦ ਹੁੰਦੀ ਆ ਬਿਨਾਂ ਬੇਲ ਦੇ, ਤੇ ਗੈਰੀ ਸਿੰਪਸਨ ਨੂੰ ਮੌਤ ਦੀ ਸਜ਼ਾ ਹੁੰਦੀ ਆ। ਇਸ ਘਟਨਾ ਤੋਂ ਬਾਅਦ ਜਿਹੜਾ ਇਹਦਾ ਪਿਓ ਸੀ ਜੈਫ ਦਾ ਵਿਚਾਰਾ ਬਹੁਤ ਜ਼ਿਆਦਾ ਦਾਰੂ ਦੂਰੂ ਪੀਣ ਲੱਗ ਜਾਂਦਾ, ਤੇ ਜਿਹੜੀ ਇਹ ਕੁੜੀ ਸੀ ਇਹਦੀ ਗਰਲਫ੍ਰੈਂਡ ਸ਼ਾਰਲਿਨ ਲੇਜ਼ਰ, ਇਹ ਵੀ ਆਪਦਾ ਦਿਮਾਗੀ ਸੰਤੁਲਨ ਖੋ ਦਿੰਦੀ ਆ। ਇਹਨਾਂ ਤੋਂ ਡਰ ਡਰ ਕੇ ਰਹਿਣ ਲੱਗ ਜਾਂਦੀ ਆ, ਡਰੱਗਸ ਵਗੈਰਾ ਲੈਣ ਲੱਗ ਜਾਂਦੀ ਤੇ ਆਪਦਾ ਨਾਮ ਵੀ ਚੇਂਜ ਕਰ ਦਿੰਦੀ ਆ। ਕਈ ਸਾਲਾਂ ਬਾਅਦ ਇਹਨੇ ਵਿਆਹ ਕਰਾ ਲਿਆ ਸੀ, ਇਹਦੇ ਬੱਚੇ ਵੀ ਹੋ ਗਏ, ਤੇ ਹੁਣ ਇਹਦਾ ਨਾਮ ਬਦਲ ਕੇ ਰੱਖਿਆ ਵਾ ਬਰੁਕ ਬੈਬਰ। 20 ਜੂਨ 2012 ਨੂੰ ਗੈਰੀ ਨੂੰ ਫਾਂਸੀ ਲਾ ਕੇ ਮਾਰ ਦਿੱਤਾ ਗਿਆ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ, ਜੇ ਚੰਗੀ ਲੱਗੀ ਤਾਂ ਸ਼ੇਅਰ ਵੀ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਵਿੱਚ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖਿਓ। ਧੰਨਵਾਦ ਜੀ।